एक बहुत ही ईमानदार अते सच्ची सुची शख्सियत दे मालिक सरदार गुरदेव सिंह जी पिछले दिनी अपने स्वासां दी पूंजी नूं खर्चते हुए परमात्मा दे चरणा विच जा विराजे। सरदार गुरदेव सिंह जी दा जन्म पिता सरदार इंदर सिंह जी होना दे घर माता सरदारनी बचन कौर होना दी कुखों सन 1951 नूं मखू विखे होया। आप जी बचपन तो ही बहुत ही मेहनती सुगढ़ अते सियाणे इंसान सन। आप जी ने 15 साल दी उम्र विच शाहकोट आके ट्रक ड्राइवर दी नौकरी करनी शुरू कर दिती। 8-10 साल नौकरी करन तो बाद आप जी ने अपने ट्रक ले अते चलाउन लगे। सन 1978 विच आप जी दा विआह सरदारनी गुरमीत कौर हुणा नाल होया। विआह उपरंत आप जी ने अपनी परिवारक जिम्मेदारियां नूं बखूबी निभाया। आप जी दे घर 2 बच्चियां ने सरदार सुरिंदर सिंह अते सरदार बलविंदर सिंह ने जन्म लिया। आप जी ने अपने बच्चियां नूं चंगे संस्कार दिते, खूब पढ़ाया लिखाया अते समाज दे चंगे नागरिक बनाया। अज आप जी दे बच्चे विदेशां दी धरती ते अपने पिता जी दे नाम नूं उच्चियां चुक रहे हन। सरदार गुरदेव सिंह जी धर्म प्रति सच्चे निष्ठावान सन। आप जी आनंदपुर साहिब सेवा सोसाइटी दे लम्मा समा मेंबर रहे ते होले मोहल्ले दे लंगरां विच आप जी अणथक सेवा करिया करदे सन। आप जी बहुत ही मिठी बोली दे मालिक सन अते अपनी मिठी बोली नाल हर एक नूं अपनी तरफ खिंचण दी शक्ति आप जी विच मौजूद सी। सरदार गुरदेव सिंह जी गरीबां ते दीन दुखियां दे मसीहा सन अते हमेशा ही हर एक दी मदद लई त्यार बर त्यार रहा करदे सन। ਤਿੰਨ ਕੇ ਦਿੱਤੇ ਨਾਨਕਾ ਤਿਹੋ ਜਿਹਾ ਧਰਮ ਅਭੇ ਨਿਰੰਜਨ ਪਰਮ ਪਦ ਤਾਂ ਕਾ ਭੀਖਤ ਹੋਏ ਤਿਸਕਾ ਭੋਜਨ ਨਾਨਕਾ ਬਿਰਲਾ ਪਾਹੀ ਗੋਹੇ ਮੋਹਾ ਪੰਡਿਤ ਜੋਤ ਕੀ ਵੇਦ ਪੜਾ ਮੁਖ ਚਾਰ ਨਵਾਂ ਖੰਡਾਂ ਵਿੱਚ ਜਾਣੀਏ ਆਪਣੇ ਜੱਜ ਵਿਚਾਰ ਬ੍ਰਾਹਮਣ ਕੈਦੀ ਕਾਂਜ ਕੰਨਿਕਾ ਅਣਚਾਰੀ ਕਾ ਧਾਨ ਫਿਟਕ ਫਿਟਕਾ ਕੋੜ ਬਦੀਆਂ ਸਦਾ ਸਦਾ ਅਪਮਾਨ ਬਾਹੇ ਇੱਥੇ ਜਾਹੇ ਵਿਸਰ ਨਾਨਕਾ ਇੱਕ ਨਾਮ ਸਭ ਬੁੱਧੀ ਜਾਦੀਏ ਘਰੇ ਤੱਕ ਗਿਆਨ ਮਾਥੇ ਜੋਤਰ ਲਿਖਿਆ ਸੋ ਮੇਟ ਨਾ ਸਚੇ ਕੋਈ ਨਾਨਕ ਜੋ ਲਿਖਿਆ ਸੋ ਵਰਤਦਾ ਸੋ ਬੁੱਝੇ ਜਿਸਨੂੰ ਨਦਰ ਹੋਏ ਜਿੰਨੀ ਨਾ ਬਸਰਿਆ ਕੂੜੇ ਲਾਲਚ ਲਾਗਣ ਧੰਦਾ ਮਾਇਆ ਮੋਣੀ ਅੰਦਰ ਕ੍ਰਿਸ਼ਨਾ ਅੱਗ ਜਿੰਨਾ ਵੇਲ ਨਾ ਤੁੰਬੜੀ ਮਾਇਆ ਠੱਗੇ ਠੱਗ ਮਨ ਮੁਖ ਬੰਨ ਚਲਾਈਏ ਨਾ ਮਿਲਦੀ ਵਾਕ ਸੰਗ ਆਪ ਭਲਾਏ ਬੁੱਧੀਐ ਆਪੇ ਵੇਲ ਬੰਦਾਏ ਨਾਨਕ ਗੁਰਮੁਖ ਛੁੱਟੀਏ ਜੇ ਚੱਲੇ ਸਤਿਗੁਰ ਭਾਈ ਸਦਾ ਹੀ ਸਲਾਹਣਾ ਭੀ ਸੱਚਾ ਸਦਾ ਹੇ ਨਾਨਕ ਸੱਚਾ ਇੱਕ ਦਾਰ ਬੀਬਾ ਪਰ ਪਰ ਆਹੇ ਨਾਨਕ ਜੈ ਜੈ ਮੈਂ ਫਿਰ ਹੋ ਤੈ ਤੈ ਸੱਚ ਸੋਹੇ ਜੈ ਦੇਖਾ ਤਾ ਇੱਕ ਹੈ ਗੁਰਮੁਖ ਪ੍ਰਗਟ ਹੋਏ ਗਰਭ ਕਰਤ ਹੈ ਦੇਹ ਕੋ ਬਿਨ ਸਰਸ਼ਨ ਮੈਂ ਮੀਤ ਜੇ ਪ੍ਰਾਣੀ ਹਰ ਜਸ ਕਹਿਓ ਨਾਨਕ ਦੇਹ ਜਗ ਜੀਤ ਜੇ ਘਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਣਾ ਤੇ ਨਰ ਹਰਿ ਅੰਤਰ ਨਹੀਂ ਨਾਨਕ ਸਾਚੀ ਮਾਨ ਏਕ ਭਗਤ ਭਗਵਾਨ ਜਿਨ ਕਾਨੀ ਕਹਿ ਲਾਹੇ ਮਾਨ ਜੈਸੇ ਸੁਕਰ ਸਵਾਨ ਨਾਨਕ ਮਨ ਤਾਹੇ ਤਾਨ ਸਵਾਮੀ ਕੋ ਗਿਹ ਜੋ ਸਦਾ ਸਵਾਨ ਤਜਿਤ ਨਹੀਂ ਦਿੱਤ ਨਾਨਕ ਇਹ ਵਿਦ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ ਤੀਰਥ ਵਰਤ ਅਰਦਾਨ ਕਰ ਮਨ ਮੈਂ ਧਰ ਗੁਮਾਨ ਨਾਨਕ ਦੇਹ ਫਲ ਜਾਦ ਤੇਹ ਜੋ ਕੁੰਚਰ ਇਸਨਾਨ ਸਿਰ ਕੰਪਿਓ ਬਗ ਡਗ ਮਗੇ ਨੈਣ ਜੋਤ ਤੇ ਹੀਨਾ ਕਹ ਨਾਨਕ ਇਹ ਵਿਦ ਪਈ ਤਉ ਨਹਰ ਰਸ ਲੀਨਾ ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੇ ਨਾਨਕ ਤੇ ਹਰ ਭਗਤ ਹੈ ਤੇਰਾ ਕੋ ਮਨ ਮਾਰੇ ਜਗ ਰਚਨਾ ਸਭ ਝੂਠ ਹੈ ਜਾਨ ਦੇ ਹੋ ਰੇ ਮੀਤ ਕਹ ਨਾਨਕ ਤੇਰ ਨਾਰ ਹੈ ਜੋ
बालों के पिता। राम गयो रावण गयो जाको परवार, ओ नानक तेरे काज नहीं सुपने जो संसार। चिंता ता की जिए जो अनहोनी होए, यो मार्ग संसार को नानक तेर नहीं कोई। जो उपजो सो बिन सह पढ़ो आज कह काल, नानक हर गुण गाए ले शाड सगल जंजाल। दोहरा बल छुट क्यों बंधन पर कछु न होत पाए, ओ नानक अब ओट हर कज ज्यों सहाए। बल हुआ बंधन छुटे सब किस होत पाए, नानक सब किस तुम रह। उन्हां दी याद विच एक धार्मिक समागम दा आयोजन उन्हां दे समूह परिवार वल्लों, जिन्हां विच सरदार सुरिंदर सिंह, सरदार बलविंदर सिंह, गुरमीत कौर, कुलविंदर कौर, पवनदीप सिंह, वंशजीत सिंह, बलजीत कौर, नवजोत कौर, प्रभजोत सिंह, कमल बदेशा अते उन्हां दे समूह परिवार वल्लों उन्हां दी गृह मोहल्ला बामियां शाहकोट विखे करवाया गया, जिस विच राग सिंघां वल्लों कीर्तन दी हाजरी लगवाई अते आईयां होईयां समूह संगतां नूं उस परम पिता परमात्मा दे चरणां नाल जोड़िया। Jump.
Thank you.
परिवार की दुख की घड़ी विच सारे ही हमदर्दी प्रगटाउण वास्ते पहुँच रहे हाँ। मौत जिहड़ी एक अटल सच्चाई है, किसे अंदर कोई भी दूजी गल नहीं है कि जो उपजो सो दिनस है परो अज पहकाल नानक हर गुण गाए ले शाड सगल जिंदा। जो प्राणी पैदा होया जमया है वो अपनी मौत निश्चित मरना निश्चित लिखा के आया संसार ते बाणी गुवाही दिंदी मरन लिखाए मंदल मयाए कि तू जमया बाद विच है जन्म बाद विच होया पहला तेरी मौत लिखी गई। पर कुछ अजिहे जीव जिहड़े धरती ते आउंदे ने अपना परिवार अपना पालन पोषण करदे परिवार पाल दे लोक भलाई दे काम करदे दुनिया दे संसार दे काम आउंदे तो एकदम ही संसार तो रुष्ट हो जान चले जान उन्हां दा दुनिया ते पता ही ना चले कि वो तुर भी गए चल भी गए ने। अजिहे इक जीवन दे विच सरदार गुरदेव सिंह जी तो उसे कतार विच आए ने क्योंकि जे उन्हां दी मैं गल परमानसी दी निम्रता दी सादगी दी सिदक दी गल करदा है उसके पिछे परिवार सत्कारयोग माता गुरमीत कौर अते उन्हां दे सुपुत्र सुरेंद्र सिंह अते बलविंदर सिंह जो विदेशां विच ने भैणां बलविंदर कौर सुरेंद्र सिंह दे करो अते बलविंदर सिंह दे करो दलजीत कौर जिन्हां ने धीआं बन के परिवार दे अंदर सेवा कीती अपने घरवालियां दे इत्थे ना होण ते विदेश जाण ते वी इक अजिहा मर्दां दे वांग बजुर्गां दे कहने विच बच्चां दा पालन पोषण करना ओह इक चंगे बजुर्गां दी देन होया करदी है। अजे कुछ समा होया उन्हां दे नज़दीकी कलोज दोस्त सन लेट सरदार गुरजीत सिंह जी विदेशा डेयरी वाले जो टंडोवाल दे वसनीक सन उन्हां दे पास रोजाना उन्होंने अपने दोस्ती दे फंद जिहड़े प्यार दे विच रोजाना रूटीन विच बैठना जाना है। उस तो बाद गुरजीत सिंह जी अकाल चलाना करके परमात्मा दी मौज विच उन्हां दे होनहार बेटे सुपुत्र इत्थे अज भी हाजिर है। संस्कार वाले दिन भी खुफी रो रहे सी कि जिवें जिस तरह इंज देखण वाले नूं लग रहा सी कि गुरदेव सिंह दा इह वी इक बेटा है क्योंकि गल है मोह दी गल है प्यार दी जिहड़ी मैं गल उन्हां दी सादगी दी परमानसी दी इंसानियत दी करदा है। मैनूं दस रहे सी सज्जन सरदार परमजीत सिंह जी कीता नंगा वाले वो दस रहे सी कि आनंदपुर साहिब लंगर सेवा सोसाइटी बनी अज भी इत्थे विराजमान है जनरल सकत्तर शरणजीत सिंह जी खालसा बहादुर सिंह जी। सतसंगी जनों उन्हां ने मैनूं पुरानी गल सुनाई जदों परमजीत सिंह उन्हां दे भरा गुजरे ने एक्सीडेंट होया वो सारी वार्ता उत्थों आनंदपुर साहब तो तुरन तो लैके कि गुरदेव सिंह सियाने सन सहज वाले सन इन्हों का ट्रक कहते असी मूहरे ला के तुरे कि बहुता
तेजी वाले ने छोलेपन वाले ने सहज में जाने वाले तो इन्हों के पिछे जाना है पर फिर भी वो जी होनी है वह नहीं टलती जी होनी वह नहीं टलती कहते वो मौत सी जिन्हों ने चढ़ाई करना सी जिन्हों जीवों का समा आया सी वो इन्हों तो पिछले ट्रक से जोड़े वो एक एक्सीडेंट होया जो तेजी कहते अकाल चलाना करके भाव इन्हों खासियत दस रहे कि सेवावान के किस तरह करके अपना इन्होंने योगदान पाया कि हर पक्ष तो मूहरे हो के हर पक्ष तो अगे हो के सेवा के हाजिर रहना हाजरी भरनी हर पक्ष तो कि जदों तो मैं आप जी की सेवा के विचरन लग्या हाँ ट्रक यूनियन के तकरीबन मेरा ख्याल है दो तो तीन शायद श्री अखंड पाठ साहब कर दिते होने असं जो मैं ना भुलता होगा सुखमी साहब के पाठ है अखंड पाठ साहब के बहुत चढ़ती कला के चाहे दिन है चाहे रात है ड्यूटियां निभाते रहे हैं जिथे ड्यूटी लाती जिथे सेवा दे दी उन्हों तनदेही के नाल निभा अपना फर्ज समझ के निभा एक चंगे इंसान के हिस्से आता है क्यों मालिक और अकाल पुरख जिहड़े चंगे ने कि असीं कहिंदे आ जी सानू लोड़ है ते चंगे जीवां दा लेखा भी भाई नाल दे नाल ही निबड़िया हुंदा है वह वाहिगुरु परमात्मा वक्त ही नहीं दिंदा समय नहीं दिंदा कि उसकी कोई सेवा कर सके कोई टाइम दे नाल कोई टाइम ला के कोई पानी दा कुट दे सके कोई डॉक्टरी सहायता वैसे सारी गली ही सारा महला ही अपना जिन्हें आप गुरद्वारा साहब के लागे पहने हैं सारे ही सेवावान के हाजिर रहने वाले हैं मेरे सत्कारयोग वीर मनमोहन सिंह साई उन्होंने बच्चे हैप्पी होनी उन्होंने घरों भैन कुलिंदर कौर बच्ची सोनिया सारा परिवार ही वो भैन भी दस रहे थे कि वो समय ही नहीं दिता कि असी डॉक्टर के पास उन्होंने लै जाइए कि वो वक्त वो देवे परमात्मा कि असी कुछ बचाव पक्ष के लिए कुछ कर सकीए पर मैं गुरबाणी दी एक उदाहरण लेंदा हुंदा पर जदों समा आउंदा है वक्त आउंदा उदों सहना औखा हो जाता रजा विच रहना कहना सौखा है भाणा मन लो कहना सौखा है भाणे विच चल लो कहना सौखा है जदों मनना पैंदा तन ते हंडाउणा पैंदा ना एक कपड़ा होवे कोई कवे कि तू मैं हंडाया इनू हंडा के देख तो हुण जदों हंडाया ही नहीं तो उहदा पता किदां लगे जदों हंडाउण दा मौका आउंदा है फिर पता लगता कि वह आरामदायक है जां वह नहीं इस करके जिस तन ते लगी है वह तन उस पीड़ा नूं जाणदा है चंगे इंसानां दा मैं सत्कार वाले दिन भी क्योंकि ट्रक यूनियन दे विच बहुत सज्जन ने जिहड़े प्यार वाले ने तो उस दिन शमशान घाट के भी उ दस रहे कि जिमें जिमें जिथे जिथे जिदा हालातों में मैं देख रहा जिदा कपड़िया में उवें ही पहुँच गए कि जो संस्कार का पता लग्या तो एक तजारी तौर पर मित्रा का एक चंगा अच्छा कहते मित्र से कमाल हो गई पता ही नहीं लग्या तो पता तो मेरा ख्याल है लागे लागे वाले किसी को नहीं पता लग्या जो संस्कार का पता लग्या कि राती चढ़ाई कर गए ने कि अच्छ संस्कार है उदों ही पता चलिया सत्कार जो एम सी गुलजार सिंह जी थिंद सबका चेयरमैन मार्किट कमेटी अमरीका विच ने एक महीने तो कुछ दिन उपर होए ने उन्होंने पहुंचा उन्होंने वालों सरदार दलीप सिंह के थ्रू सोक मते दियां चार लाइनां जिहड़ियां वो आईयां ने लिखती आईयां ने एक तो होंदा है कि बरबरी कोई कह दिंदा है यूनियन दे विचों कल सरदार दलीप सिंह जी दे के गए ने तो लिखते ने मैं पढ़ देवां संगत विच सरदार गुलजार सिंह सबका चेयरमैन मार्किट कमेटी शाहकोट वालों एक सोक संदेश है गुलजार सिंह वालों USA तो सोक संदेश आया कि मैं बहुत अफसोस है मेरा बहुत प्यारा मित्र इस दुनिया तो चला गया है मैनू अफसोस है मैं सरदार गुरदेव सिंह अपने वालों श्रद्धा के फल भेंट करता हाँ।
कारण के जिथे कोई किसी का मोह होवे, जिथे कोई किसी का प्यार होवे, वो इत्थे है, कोई विदेश विच है, किसी जगह पर है, वो अपने अरमान जिहड़े हिरदे दे विचों आ, वो पेटा करता है कि मैं श्रद्धा के फुल किस तरह अर्पण कर सकता हूँ। क्योंकि जिहड़ा रस्ते ते तुरिया, मैं बेनती करता हूँ, जिहड़ा राह ते तुरिया है, जिसने हाथ फड़ के एक दूजे दे तुरे है ते तोड़ निभा दित्ती, वैसे ही ट्रक यूनियन दे विच बहुत गुरमुख सज्जन अजिहे हन जिहड़े रब की कृपा वाले, परमात्मा की दया वाले, उहदे भाणे विच चलण वाले, एक मोढ़े ना मोढ़ा ला के खड़न वाले ने, कि इह वी उसे उस दुनिया दे विच ही विचरदे सन। ਕਿ ਗੁਰੂ ਮਹਾਰਾਜ ਦਇਆ ਦੇ ਸਾਗਰ ਹੈ, ਰਹਿਮਤਾਂ ਦੇ ਭੰਡਾਰ ਖਜ਼ਾਨੇ ਆ, ਉਹ ਅਜਿਹੇ ਜੀਵਾਂ ਨੂੰ ਸਾਨੂੰ ਕਹਿਣ ਦੀ ਜ਼ਰੂਰਤ ਨਹੀਂ ਪੈਣੀ ਕਿ ਮਹਾਰਾਜ ਚਰਨਾਂ ਵਿੱਚ ਨਿਵਾਸ ਬਖਸ਼ੋ। ਜਿਹੜਾ ਮਨੁੱਖ ਨਾ ਕਿਸੇ ਬਾਰੇ ਮਾੜਾ ਸੋਚੇ, ਕਰਨਾ ਦੂਰ ਦੀ ਗੱਲ, ਅਤੇ ਉਹਨੇ ਮਾੜਾ ਕਰਨਾ ਕੀ ਹੈ। ਜਿਹੜਾ ਮਨੁੱਖ ਸਦਾ ਭਲਾਈ ਦੇ ਦੁਨਿਆਵੀ ਕਾਰਜਾਂ ਦੇ ਵਿੱਚ ਯੋਗਦਾਨ ਪਾਉਂਦਾ ਹੋਵੇ, ਉਹ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਗੁਰੂ ਮਹਾਰਾਜ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਥਾਂ ਦਿੰਦੇ ਨੇ। ਕਿਉਂਕਿ ਪਰਿਵਾਰ ਸਾਰੇ ਹੀ ਜਿਹੜੇ ਜਿਹੜੇ ਗੁਰੂ ਘਰ ਦੇ ਨਾਲ ਜੁੜੇ ਹੋਏ ਨੇ, ਸਤਿਕਾਰਯੋਗ ਮਾਤਾ ਜੀ ਇਸ ਹਾਲਾਤਾਂ ਵਿੱਚ ਨੇ, ਇਹਨਾਂ ਦੀ ਸਾਂਭ ਕਰਦੇ ਹੋਏ ਉਹ ਆਪ ਸੰਸਾਰ ਤੋਂ ਚਲੇ ਗਏ ਨੇ, ਕਿ ਜਿਸ ਹਾਲਾਤਾਂ ਵਿੱਚ ਮਾਤਾ ਜੀ ਹੋਣੀ ਹਨ, ਇਸ ਹਾਲਾਤਾਂ ਵਿੱਚ ਵੀ ਇਹਨਾਂ ਨੇ ਗੁਰਦੁਆਰਾ ਸਾਹਿਬ ਗੁਰੂ ਨੂੰ ਯਾਦ ਰੱਖਦਿਆਂ ਸੰਗਤ ਕਰਨ ਵਾਸਤੇ ਜਾਣਾ ਹੈ। ਸੱਚੇ ਪਾਤਸ਼ਾਹ ਦੀ ਦਇਆ ਨਾਲ ਜਿਹੜਾ ਗੁਰੂ ਦੇ ਨਾਲ ਮੋਹ ਰੱਖਦਾ, ਸਨੇਹ ਰੱਖਦਾ, ਪਿਆਰ ਰੱਖਦਾ, ਉਹ ਹੀ ਪਹੁੰਚਦਾ ਹੈ। ਤੋ ਸਤਸੰਗੀ ਜਨੋ, ਗੁਰੂ ਮਹਾਰਾਜ ਦਇਆ ਦੇ ਸਾਗਰ ਹੈ, ਰਹਿਮਤਾਂ ਦੇ ਭੰਡਾਰ ਖਜ਼ਾਨੇ ਹੈ। ਇਹ ਜਿਹਦੇ ਮਾਂ ਪਿਓ ਜਿਹੜੇ ਇਸ ਤਰ੍ਹਾਂ ਕਰਕੇ ਸਿਰਕ ਨਿਭਾਉਣ ਵਾਲੇ ਹੋਣ, ਉੱਥੇ ਬੱਚੇ ਵੀ ਹੁਣ ਇਹਨਾਂ ਦੇ ਪੋਤੇ ਪੋਤੀਆਂ ਪਿੱਛੇ, ਸਤਿਕਾਰਯੋਗ ਕੁਲਵਿੰਦਰ ਕੌਰ ਭੈਣ, ਬਲਜੀਤ ਕੌਰ, ਸਾਰੇ ਹੀ ਗੁਰੂ ਘਰ ਦੇ ਨਾਲ ਗੁਰੂ ਦੀ ਸ਼ਰਨ ਵਿੱਚ, ਦੁੱਖ ਸੁੱਖ ਦੀ ਸਾਂਝ ਵਿੱਚ, ਕਿਸੇ ਪ੍ਰਕਾਰ ਦੀ ਕੋਈ ਪ੍ਰੋਬਲਮ ਹੈ ਤਾਂ ਉਹ ਪਹੁੰਚਣਾ ਹੈ। ਕਿ ਗੁਰੂ ਦੇ ਪ੍ਰਤੀ ਜੇ ਇੱਛਾ ਪ੍ਰਗਟਾਉਣੀ ਕਿ ਸਤਿਗੁਰੂ ਗੁਰੂ ਮਹਾਰਾਜ ਜੀ ਦੇ ਚਰਨਾਂ ਨਾਲ ਤੁਰਕੇ, ਸਾਡਾ ਸਭਨਾਂ ਦਾ ਫਰਜ਼ ਬਣਦਾ ਹੈ। ਸੋ ਆਓ ਅਸੀਂ ਉਹ ਵਿਛੜੀ ਆਤਮਾ ਨੂੰ ਆਪਣੇ ਵੱਲੋਂ ਸਾਰੇ ਸ਼ਰਧਾ ਦੇ ਫੁੱਲ ਅਰਪਣ ਕਰਨ ਵਾਸਤੇ ਗੁਰੂ ਹਜ਼ੂਰ ਗੁਰੂ ਸ਼ਰਨ ਪਹੁੰਚੇ ਹਾਂ। ਸਤਿਗੁਰੂ ਮਹਾਰਾਜ ਦਇਆ ਕਰਨ, ਉਹ ਵਿਛੜੀ ਹੋਈ ਆਤਮਾ ਜੋ ਦੇਖੋ ਸਰੀਰ ਨਾਸ਼ਵੰਤ ਹੈ, ਸਰੀਰਕ ਨਾਸ਼ਵੰਤ ਹੈ, ਜਿਹੜਾ ਨਾਸ਼ ਹੋ ਜਾਂਦਾ ਅਤੇ ਆਤਮਾ ਅਵਰ ਹੈ। ਜਿਹੜੀ ਚੀਜ਼ ਅਮਰ ਰਹਿਣ ਵਾਲੀ ਹੈ, ਹਵਾ ਹਵਾ ਦੇ ਵਿੱਚ ਮਿਲ ਜਾਂਦੀ, ਬੜੀਆਂ ਉਦਾਹਰਨਾਂ ਗੁਰਬਾਣੀ ਵਿੱਚ, ਪਰ ਸਮੇਂ ਦੇ ਹਾਲਾਤ ਜਿਹੜੇ ਨਾਜ਼ੁਕ ਨੇ, ਮੈਂ ਵਕਤ ਨੂੰ ਵਧਾਵਾਂ ਨਾ, ਸਮੇਂ ਨੂੰ ਸੰਕੋਚ ਦੇਵਾਂ, ਕਿਉਂਕਿ ਬਹੁਤੀ ਦੇਰ ਬਹੁਤੇ ਇਕੱਠ ਦੇ ਵਿੱਚ ਬੈਠਣਾ ਜਿਹੜਾ ਉਹ ਹਰ ਸਮੇਂ ਦੇ ਮੁਤਾਬਕ, ਸਿਹਤ ਵਿਭਾਗ ਦੇ ਮੁਤਾਬਕ ਚੰਗਾ ਨਹੀਂ। ਗੁਰੂ ਮਹਾਰਾਜ ਕਿਰਪਾ ਕਰਨ, ਤੁਸੀਂ ਸਾਰੇ ਪਿਛਲੇ ਦਿਨ ਤੋਂ ਅੱਜ ਦਸਵਾਂ ਦਿਨ ਹੈ ਉਹਨਾਂ ਦੀ ਮੌਤ ਦਾ, ਜੋ ਦੁਸਹਿਰੇ ਦੇ ਭੋਗ ਪੈ ਰਹੇ ਨੇ, ਸਾਰੇ ਗਲੀ ਗੁਆਂਢ ਨੇ ਆਸ ਪਾਸ ਜਿੰਨੇ ਵੀ ਇਸ ਗਲੀ ਦੇ ਵਿੱਚੋਂ ਪਰਿਵਾਰ ਦੇ ਦੁੱਖ ਦੀ ਘੜੀ ਦੇ ਵਿੱਚ ਖੜ੍ਹੇ ਹੋ, ਖਾਸ ਕਰਕੇ ਮੇਰੇ ਵੀਰ ਮਨਮੋਹਨ ਸਿੰਘ ਹੋਣੀ, ਜਿੱਥੇ ਆਪਣੀਆਂ ਡਿਊਟੀਆਂ ਵੀ ਨਿਭਾਉਂਦੇ ਨੇ ਸਖ਼ਤ, ਅਤੇ ਉੱਥੇ ਉਹਨਾਂ ਦੇ ਪਰਿਵਾਰ ਵੱਲੋਂ, ਉਹਨਾਂ ਦੇ ਸਪੁੱਤਰਾਂ ਵੱਲੋਂ, ਮੇਰੀ ਭੈਣ ਵੱਲੋਂ, ਸਾਰਿਆਂ ਨੇ ਸੇਵਾਵਾਂ ਜਿਹੜੀਆਂ ਪਰਿਵਾਰ ਦੇ ਦੁੱਖ ਦੀ ਘੜੀ ਵਿੱਚ ਨਿਭਾਈਆਂ। ਗੁਰੂ ਮਹਾਰਾਜ ਦਇਆ ਕਰਨ, ਟਰੱਕ ਯੂਨੀਅਨ ਦੇ ਵਿੱਚੋਂ ਮੇਰਾ ਖਿਆਲ ਹੈ ਸਾਰੇ ਨੁਮਾਇੰਦੇ ਜਿਹੜੇ ਮੇਨ ਉਹ ਪਹੁੰਚਣ ਵਾਲੇ ਆ, ਕੁਝ ਹਾਜ਼ਰੀ ਭਰ ਗਏ ਹੋਣਗੇ। ਸਵੇਰੇ ਗੱਲ ਹੋ ਰਹੀ ਸੀ ਸਤਿਕਾਰਯੋਗ ਮਨਜੀਤ ਸਿੰਘ ਜੀ, ਸੱਤਾ ਟਰਾਂਸਪੋਰਟਰ, ਉਹਨਾਂ ਦੇ ਨਾਲ ਹੋਰ ਵੀ ਸੰਗਤਾਂ ਜਿਹੜੀਆਂ ਇੱਥੇ ਨਤਮਸਤਕ ਹੋਣ ਦੇ ਲਈ ਸ਼ਰਧਾ ਦੇ ਫੁੱਲ ਲੈ ਕੇ ਆਉਣਾ ਹੈ। ਸਾਰਿਆਂ ਨੇ ਆਪਣੇ ਆਪਣੇ ਅਰਮਾਨ ਆਪਣੇ ਵੱਲੋਂ ਸ਼ਰਧਾ ਲੈ ਕੇ ਪਹੁੰਚਣੀ ਹੈ। ਹਾਜ਼ਰੀ ਭਰ ਕੇ ਜਾ ਚੁੱਕੇ ਨੇ, ਸ਼ਾਇਦ ਸੰਗਤ ਵਿੱਚ ਬੈਠੇ ਹੋਣ। ਸੋ ਪਵਨਪੁਰੀ ਜੀ ਐਮ ਸੀ ਅਤੇ ਡਾਕਟਰ ਹਰਵਿੰਦਰ ਸਿੰਘ ਜੀ ਰੂਪਰਾ, ਸਾਬਕਾ ਕੌਂਸਲਰ ਆਦਿ ਬਹੁਤ ਨੁਮਾਇੰਦੇ, ਹੋਰ ਜਿਹੜੇ ਪਰਿਵਾਰ ਨਾਲ ਸਨੇਹ ਰੱਖਦੇ ਹੋਏ, ਢੰਡੋਵਾਲ ਤੋਂ, ਵਿਦੇਸ਼ਾ ਪਰਿਵਾਰ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ, ਇਲਾਕੇ ਦੀਆਂ ਸੰਗਤਾਂ, ਆਨੰਦਪੁਰ ਸਾਹਿਬ ਸੇਵਾ ਸੁਸਾਇਟੀ, ਸਾਡੇ ਨੌਜਵਾਨ ਯੂਥ,
दे मेंबर साहबान धर्मिंदर संगुणी सारे ही सभावां दे विच हाजर है। गुरु महाराज कृपा करे सभना की हाजरी दर प्रवान होवे। मैं अपने परिवार विच अपने वल्लों अपने जथे वल्लों गुरुद्वारा प्रबंधक कमेटी के प्रधान जी सरदार हरबंस सिंह जी समूह प्रबंधक कमेटी वालों परिवार के दुख की घड़ी के सारिया की हाजरी लगा हाँ। गुरु महाराज कृपा कर रहमत कर बख्शिश कर सानू सभना नू अपने चरणी जोड़न। वक्त जेड़ा है इस तरह गुजरता जाना है, गुजर जाना है, नहीं रहना किसी ने, सभना ने असी भी चल जाना। पर चंगे व्यक्ति जिहड़े इस संसार ते आउंदे ने ते अपना जिहड़ा समां इत्थों गुजार के चले जांदे ने, गुरु महाराज कृपा करन उहनां नूं अपने चरणां दे विच जिते निवास स्थान बख्शन। पिछे परिवार नूं सके संबंधियां नूं उहनां दे मित्रां नूं ट्रक यूनियन दे विच जिहड़े उहनां दे दोस्त ने सभना नूं भाणे विच रहण दा सतगुरु महाराज बल बख्शन कृपा करन। आओ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਮੰਗਦਾ ਹਾਂ ਜੀ। ਸੋ ਗੁਰੂ ਚਰਨਾਂ ਦੇ ਵਿੱਚ ਮਿਲ ਕੇ ਆਨੰਦ ਸਾਹਿਬ ਜੀ ਦਾ ਛੇ ਪੌੜੀਆਂ ਦਾ ਕੀਰਤਨ ਪਾਠ ਅੰਤਮ ਅਰਦਾਸ ਮੁੱਖ ਵਾਕ ਉਪਰੰਤ ਸਮਾਪਤੀ ਹੈ। ਦੇਗ ਵਰਤੇਗੀ, ਗੁਰੂ ਕਾ ਲੰਗਰ ਤਿਆਰ ਹੈ ਜੀ। ਸਭਨਾਂ ਨੇ ਛੱਕ ਕੇ ਜਾਣਾ ਹੈ, ਮਹਾਰਾਜ ਕਿਰਪਾ ਕਰਨ। ਬੇਅੰਤ ਬੇਅੰਤ ਭੁੱਲਾਂ ਹੋ ਜਾਂਦੀਆਂ, ਖਿਮਾ ਕਰਨੀਆਂ ਸਾਰੀ ਸੰਗਤ ਦੀ, ਮਹੱਲਾ ਨਿਵਾਸੀ ਸੰਗਤਾਂ ਦੀ ਹਾਜ਼ਰੀ ਲਵਾਉਂਦਾ ਹੋਇਆ ਗੁਰਦੇਵ ਸਿੰਘ ਜੀ ਸਵਾਸਾਂ ਰੂਪੀ ਪੂੰਜੀ ਨੂੰ ਲੈ ਕੇ ਸੰਸਾਰਕ ਯਾਤਰਾ ਤੇ ਆਏ ਸਨ। ਲੋਕ ਛੱਡ ਪਰ ਲੋਕ ਪਿਆਰ ਕਰਕੇ ਪਾਤਸ਼ਾਹ ਜੀ ਆਤਮਾ ਦੀ ਸ਼ਾਂਤੀ ਵਾਸਤੇ ਕੁਝ ਦਿਨ ਪਹਿਲਾਂ ਦੱਸੀ ਦੁਸਹਿਰੇ ਦੀ ਮਰਜ਼ਾਦਾ ਮੁਤਾਬਕ ਮਹਾਰਾਜ ਸ੍ਰੀ ਸਹਿਜ ਪਾਠ ਪ੍ਰਾਰੰਭ ਕੀਤਾ ਗਿਆ। ਪਾਤਸ਼ਾਹ ਪਾਠੀ ਸਿੰਘਾਂ ਨੇ ਬਾਣੀ ਪੜ੍ਹ ਕੇ ਸੰਪੂਰਨਤਾ ਕੀਤੀ। ਉਪਰੰਤ ਰਾਮ ਕਲੀ ਸਤ ਦਾ ਪਾਠ ਹੋਇਆ। ਅੰਤੇ ਸਤਿਗੁਰੂ ਬੋਲਿਆ, ਮੈਂ ਪਿੱਛਾ ਕੀਰਤਨ ਕਰਿਓ ਨਿਰਵਾਣ ਜੀ। ਉਹਦੇ ਮਾਂ ਵਾਕ ਅਨੁਸਾਰ ਰੱਬੀ ਬਾਣੀ ਦਾ ਸ਼ਬਦ ਕੀਰਤਨ ਵਿਚਾਰਾ ਹੋਈਆਂ ਛੇ ਪੌੜੀਆਂ ਆਨੰਦ ਸਾਹਿਬ ਦਾ ਪਾਠ ਕਰਕੇ ਸਮਾਪਤੀ ਹੋਈ। ਬੇਅੰਤ ਪ੍ਰਕਾਰ ਦੀਆਂ ਹੋ ਗਈਆਂ ਭੁੱਲਾਂ ਗਲਤੀਆਂ ਮਾਫ਼ ਕਰੋ, ਅੱਗੇ ਤੋਂ ਸਮਤ ਬਖਸ਼ੋ ਪਾਤਸ਼ਾਹ ਜੀ। ਬਾਣੀ ਪੜ੍ਹੀ ਸੁਣੀ ਦਾ ਭਾਵ, ਸੇਵਾ ਕੀਤੀ ਦਾ ਭਾਵ, ਵਿਛੜੀ ਆਤਮਾ ਨੂੰ ਪ੍ਰਾਪਤ ਕਰਾਉਣਾ, ਮਹਾਰਾਜ ਆਵਾਗਮਨ ਦੇ ਚੱਕਰ ਚੋਂ ਬਚਾਉਣਾ, ਪਿੱਛੇ ਪਰਿਵਾਰ ਨੂੰ ਸਕੇ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ, ਸਮੂਹ ਪਰਿਵਾਰ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀ ਦੇ ਰੋਗਤਾ ਚੜ੍ਹਦੀ ਕਲਾ ਦਾ ਜੀਵਨ ਬਖਸ਼ਣਾ ਜੀ। ਪਾਠ ਭੋਗ ਨੂੰ ਮੁੱਖ ਰੱਖਦਿਆਂ ਰੁਮਾਲਾ ਸਾਹਿਬ ਦਰਸ਼ਨੀ ਭੇਟਾਵਾਂ ਬਿਸਤਰਾ ਵਸਤਰ ਆਦਿਕ ਜੋੜਾ ਮਹਾਰਾਜ ਹਾਜ਼ਰ ਹੈ। ਸੇਵਾ ਕੀਤੀ ਥਾਂ ਪਾਣੀ ਲੋਕ ਪ੍ਰਲੋਕ ਪੜਦੇ ਕਜਨੇ ਸਹਾਈ ਹੋਣਾ, ਮਹਾਰਾਜ ਬਖਸ਼ੀਆਂ ਦਾਤਾਂ ਵਿੱਚੋਂ ਤਿਹਾਵ ਪੰਚਾ ਕੜਾ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਕਰੀ ਪਾਤ ਸਲਸੁਰ ਪੁਰਤਰਾ ਹਣ ਲਾਵੋ ਭੋਗ ਹਰ ਰਾਏ ਸੀਤ ਪ੍ਰਸ਼ਾਦ ਸੰਗਤ ਵਿੱਚ ਵਰਤੇ ਜੋ ਜੀ ਛਕੇ ਆਪ ਜੀ ਦਾ ਪਾਵਨ ਪਵਿੱਤਰ ਵਾਹਿਗੁਰੂ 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 ਨਾਮ ਜਪੇ ਮੁੱਖ ਵਾਕ ਦੀ ਬਖਸ਼ਿਸ਼ ਕਰੋ ਮਹਾਰਾਜ, ਕਿਰਤਾਰਥ ਕਰੋ ਸੁੱਖ ਹੋਵਾ ਨਾਮ ਚਿਤਾਵਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀ, ਰਾਗ ਬਿਲਾਵਲ ਮਹਲਾ ਪੰਜਵਾ ਘਰ ਪੰਜਵਾ ਚੌਪਦੀ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਮ੍ਰਿਤ ਮੰਡਲ ਜਗ ਸਾਜਿਆ ਜਿਉ ਬਾਲੂ ਘਰ ਬਾਰ ਬਿਨਸਤ ਬਾਰ ਨਾ ਲਾਗਈ ਜਿਉ ਕਾਗਦ ਬੂੰਦਾਰ ਮ੍ਰਿਤ ਮੰਡਲ ਜਗ ਸਾਜਿਆ ਜਿਉਂ ਬਾਲੂ ਘਰ ਬਾਰ ਬਿਨਸਤ ਬਾਰ ਨਾ ਲਾਗਈ ਜਿਉਂ ਕਾਗਦ ਬੂੰਦਾਰ ਸੁਣ ਮੇਰੀ ਮਨਸਾ ਮਨ ਮਾਰੇ
ਸਹਿਜ ਸਾਧਕ ਗ੍ਰਹਿ ਜੋਗੀ ਤਜ ਗਏ ਘਰ ਬਾਰ ਰਹਾਉ ਜੈਸਾ ਸੁਪਨਾ ਰਹਿਣ ਕਾ ਤੈਸਾ ਸੰਸਾਰ ਦ੍ਰਿਸ਼ਟ ਮਾਨ ਸਭ ਬਿਨਸੀਐ ਕਿਆ ਲੱਗੇ ਗਵਾਰ ਕਹਾ ਸੁ ਭਾਈ ਬੀਤ ਹੈ ਦੇਖ ਨੈਣ ਪਸਾਰ ਇੱਕ ਚਾਲੇ ਇੱਕ ਚਾਲ ਸਹ ਸਭ ਆਪਣੀ ਵਾਰ ਜਿਨ ਪੂਰਾ ਸਤਿਗੁਰ ਸੇਵਿਆ ਸੇ ਅਸਥਿਰ ਹਰ ਦੁਆਰ ਜਨ ਨਾਨਕ ਹਰ ਕਾ ਦਾਸ ਹੈ ਰਾਖ ਪੈਜ ਮੁਰਾਰ ਜਿਨ ਪੂਰਾ ਸਤਿਗੁਰ ਸੇਵਿਆ ਸੇ ਅਸਥਿਰ ਹਰ ਦੁਆਰ ਜਨ ਨਾਨਕ ਹਰ ਕਾ ਦਾਸ ਹੈ ਰਾਖ ਪੈਜ ਮੁਰਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਗੁਰਦੇਵ ਸਿੰਘ ਜੀ ਦੀ ਅੰਤਮ ਅਰਦਾਸ ਵਿੱਚ ਸ਼ਾਮਿਲ ਗੁਰੂ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਜ਼ਰੀ ਲਵਾ ਦੇਵਾਂ ਸਾਰੀਆਂ ਸੰਸਥਾਵਾਂ ਪ੍ਰਤੀਨਿਧੀਆਂ ਵੱਲੋਂ ਦਲੀਪ ਸਿੰਘ ਹੋਣੀ ਅਤੇ ਸਰਦਾਰ ਮਨਜੀਤ ਸਿੰਘ ਜੀ ਸਰਦਾਰ ਟਰਾਂਸਪੋਰਟਰ ਹੋਰ ਨੁਮਾਇੰਦੇ ਹਾਜ਼ਰੀਆਂ ਭਰ ਕੇ ਚਲੇ ਗਏ ਹੋਣਗੇ ਅਤੇ ਵੀਰ ਜੀ ਗੁਲਜਾਰ ਸਿੰਘ ਜੀ ਵੱਲੋਂ ਜੋ ਇਸੇ ਤੋਂ ਸੋਗ ਮਤਾ ਪਹੁੰਚਿਆ ਦਲੀਪ ਸਿੰਘ ਹੋਣਾਂ ਦੇ ਥਰੂ ਇਲਾਕੇ ਦੀਆਂ ਸੰਗਤਾਂ ਸਮਾਜ ਸੇਵੀ ਸੰਸਥਾਵਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰਿਆਂ ਦੀ ਜਿੱਥੇ ਮੈਂ ਹਾਜ਼ਰੀ ਲਵਾਉਣਾ ਉੱਥੇ ਬੇਨਤੀ ਕਰਦਾ ਹੈ ਜੋ ਸਰਦਾਰ ਗੁਰਦੇਵ ਸਿੰਘ ਜੀ ਅਨੰਦਪੁਰ ਸਾਹਿਬ ਸੇਵਾ ਸੁਸਾਇਟੀ ਦੇ ਵਿੱਚ ਅਣਥੱਕ ਸੇਵਾਦਾਰ ਸਨ ਉਹਨਾਂ ਦੇ ਦੋਨੋਂ ਸਪੁੱਤਰ ਸੁਰਿੰਦਰ ਸਿੰਘ ਅਤੇ ਬਲਵਿੰਦਰ ਸਿੰਘ ਜੋ ਵਿਦੇਸ਼ ਵਿੱਚ ਹੈ ਉਹਨਾਂ ਦੀ ਜਗ੍ਹਾ 'ਤੇ ਸਰਦਾਰ ਗੁਰਦੇਵ ਸਿੰਘ ਜੀ ਦੇ ਪੋਤਰੇ ਨੂੰ ਸੇਵਾ ਵਜੋਂ ਜਿਹੜੀ ਦਸਤਾਰ ਦਿੱਤੀ ਜਾਣੀ ਹੈ ਸ਼੍ਰੀ ਅਨੰਦਪੁਰ ਸਾਹਿਬ ਸੇਵਾ ਸੁਸਾਇਟੀ ਵੱਲੋਂ ਗੁਰਦੇਵ ਸਿੰਘ ਜੀ ਦੇ ਪੋਤਰੇ ਨੂੰ ਬੇਨਤੀ ਹੈ ਕਿ ਉਹ ਸਤਿਗੁਰਾਂ ਦੇ ਸਨਮੁੱਖ ਹੋ ਕੇ ਜੋ ਆਪਣੇ ਦਾਦੇ ਵਾਂਗ ਅਣਥੱਕ ਜੋ ਸੇਵਾਦਾਰ ਸਨ ਉਸੇ ਤਰ੍ਹਾਂ ਸੇਵਾਵਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਨੇ ਰਲ ਕੇ ਯੋਗਦਾਨ ਪਾਉਣਾ ਹੈ। ਸਰਦਾਰ ਸ਼ਰਨਜੀਤ ਸਿੰਘ ਜੀ ਖਾਲਸਾ ਉਹ ਅਨੰਦਪੁਰ ਸਾਹਿਬ ਸੇਵਾ ਸੁਸਾਇਟੀ ਦੇ ਜਨਰਲ ਸਕੱਤਰ ਨੇ ਉਹਨਾਂ ਨੂੰ ਬੇਨਤੀ ਕਰਾਂ ਕਿ ਜ਼ਿੰਮੇਵਾਰੀ ਦੀ ਸੇਵਾ ਦੀ ਜਿਹੜੀ ਦਸਤਾਰ ਹੈ ਉਹ ਸਰਦਾਰ ਗੁਰਦੇਵ ਸਿੰਘ ਜੀ ਦੇ ਪੁੱਤਰੇ ਨੂੰ ਬੇਨਤੀ ਹੈ ਕਿ ਉਹ ਸਤਿਗੁਰਾਂ ਦੇ ਸਨਮੁੱਖ ਮੱਥਾ ਟੇਕ ਕੇ ਲੈ ਲੈਣ ਜੀ। ਦੇਗ ਦੀ ਸੇਵਾ ਵੀ ਸ਼ੁਰੂ ਹੋਣ ਲੱਗੀ ਅਤੇ ਉਪਰੰਤ ਗੁਰੂ ਸਾਹਿਬ ਜੀ ਨੇ ਆਪਣੇ ਨਿੱਜ ਸਥਾਨਾਂ ਨੂੰ ਰਵਾਨਾ ਹੋਣਾ ਗੁਰੂ ਘਰ ਲੰਗਰ ਪ੍ਰਸ਼ਾਦਾ ਤਿਆਰ ਹੈ ਉਹ ਸਾਰਿਆਂ ਨੇ ਛੱਕ ਕੇ ਜਾਣਾ ਹੈ। ਇੱਕ ਮਿੰਟ ਸਿਰਫ ਸਤਿਕਾਰਯੋਗ ਸਰਦਾਰ ਚਰਨਜੀਤ ਸਿੰਘ ਹੋਣਾ ਨੇ ਬੋਲਣਾ ਹੈ ਸੋ ਨਾਲ ਦੀ ਨਾਲ ਦੇਗ ਦੀ ਸੇਵਾ ਜਿਹੜੀ ਉਹ ਸ਼ੁਰੂ ਹੋ ਜਾਣੀ ਹੈ। ਆਓ ਦਸਤਾਰ ਤੋਂ ਪਹਿਲਾਂ ਜਿਹੜਾ ਹੈ ਸ਼ਰਨਜੀਤ ਸਿੰਘ ਹੋਣੀ ਕੁਝ ਆਪਣੇ ਅਰਮਾਨ ਸਾਂਝੇ ਕਰਨੇ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਾਨਕ ਬਿਨਵੈ ਤਿਸੈ ਸਨੇਹੋ ਜਾ ਕੇ ਜੀਤਨਾ। ਸਤਿਗੁਰਾਂ ਨੇ ਬਹੁਤ ਸੋਹਣਾ ਉਪਦੇਸ਼ ਦਿੱਤਾ ਹੈ ਸਾਨੂੰ। ਅੱਜ ਮੇਰੇ ਵੀਰ
ਭਾਈ ਗੁਰਦੇਵ ਸਿੰਘ ਜੀ ਸਾਡੇ ਵਿੱਚ ਨਹੀਂ ਰਹਿ ਬਹੁਤ ਸਤਿਕਾਰਯੋਗ ਸਨ ਸਾਡੇ ਵਾਸਤੇ ਜਿਨ੍ਹਾਂ ਨੇ ਸਾਨੂੰ ਉਂਗਲੀ ਡਾ ਕੇ ਸ੍ਰੀ ਅਨੰਦਪੁਰ ਸਾਹਿਬ ਸੇਵਾ ਸੁਸਾਇਟੀ ਵਿੱਚ ਸ਼ਾਮਲ ਕੀਤਾ ਤੇ ਸਨ 78 ਤੋਂ ਸਾਡੇ ਨਾਲ ਮੁੰਡੇ ਨਾਲ ਮੁੰਡਾ ਜੋੜ ਕੇ ਇਹ ਸੇਵਾ ਨਿਭਾਉਂਦੇ ਹੈ। ਜ਼ਿਆਦਾ ਕੁਝ ਮੈਂ ਨਹੀਂ ਕਹਿਣਾ ਕਿਉਂਕਿ ਸਾਡੇ ਸਤਿਕਾਰ ਜੋ ਗੁਰੂ ਘਰ ਦੇ ਵਜੀ ਗਿਆਨੀ ਜੀ ਸਭ ਕੁਝ ਦੱਸ ਹੀ ਗਏ ਨੇ, ਪਰ ਜਿਤਨਾ ਜਿਤਨਾ ਖੂਨ ਵਿੱਚ ਪਿਆਰ ਹੁੰਦਾ ਹੈ ਉਤਨਾ ਉਤਨਾ ਵਰਲਾ ਜ਼ਰੂਰ ਪੈਦਾ ਹੁੰਦਾ ਹੈ। ਇੱਕ ਬੱਸ ਵਿੱਚ ਦੋ ਕੁ ਮਿੰਟ ਕਿਸੇ ਦੇ ਨਾਲ ਬੈਠ ਕੇ ਚੰਗੇ ਬਿਤਾਏ ਜਾਣ ਸਬਰ ਕੀਤਾ ਹੋਇਆ ਹੋਵੇ ਉਹ ਵੀ ਸਾਰੀ ਉਮਰ ਭੁੱਲਦਾ ਨਹੀਂ। ਸਾਡੇ ਨਾਲ ਤਕਰੀਬਨ 42 ਸਾਲ ਤੋਂ 43 ਸਾਲ ਤੋਂ ਮੋਢੇ ਨਾਲ ਮੋਢਾ ਜੋੜ ਕੇ ਪੁਰਾਣੇ ਸੇਵਾਦਾਰਾਂ ਦੇ ਵਿੱਚੋਂ ਕੁਝ ਚੰਦ ਕੁ ਹੀ ਬੱਚੇ ਨੇ, ਸਾਰੇ ਸੇਵਾ ਨਹੀਂ ਪਾਉਂਦੇ। ਹੁਣ ਸਾਡੀ ਵੀ ਵਾਰੀ ਹੈ ਜਾਣ ਦੀ, ਸਾਡੇ ਵਾਸਤੇ ਇੱਕ ਸੁਨੇਹਾ ਹੈ ਕਿ ਸਮਾਂ ਮਿਲਿਆ ਹੈ। ਜਿਤਨੇ ਕੁ ਸਵਾਸ ਬੱਚੇ ਨੇ ਸਤਿਗੁਰੂ ਸਾਡੇ 'ਤੇ ਕਿਰਪਾ ਕਰੇ, ਅਸੀਂ ਉਹਦੇ ਚਰਨਾਂ ਦੀ ਹਾਜ਼ਰੀ ਧਰਦਿਆਂ ਹੋਇਆ ਹੀ ਬਤੀਤ ਕਰੀਏ। ਇਤਨੀ ਕੁ ਕਿਰਪਾ ਹੀ ਅਸੀਂ ਮੰਗਦੇ ਹਾਂ ਕਿਉਂਕਿ ਸੰਸਾਰ 'ਤੇ ਜੋ ਵੀ ਆਇਆ ਹੈ ਉਹ ਯਾਦ ਨਹੀਂ ਰਹਿੰਦਾ, ਕੁਝ ਚੰਦ ਲੋਕ ਹੀ ਯਾਦ ਰਹਿੰਦੇ ਨੇ ਜੋ ਸਤਿਗੁਰਾਂ ਦੇ ਨਾਲ ਜੁੜ ਕੇ ਲੋਕ ਭਲਾਈ ਦੇ ਕੰਮ 'ਤੇ ਸੇਵਾ ਕਰਦੇ ਨੇ। ਅਨੇਕਾਂ ਸੰਸਾਰ 'ਤੇ ਰਾਜੇ ਰਾਣੇ ਆਏ ਨੇ, ਸਾਰਿਆਂ ਨੇ ਚਲੇ ਜਾਣ, ਠੀਕ ਹੈ ਸਾਨੂੰ ਆਪਣੇ ਸੁੱਖਾਂ ਦੇ ਪਿਆਰ ਦਾ ਕਰਕੇ ਅਸੀਂ ਵਜਤ ਵਿੱਚ ਆ ਜਾਂਦੇ ਹਾਂ। ਪਰ ਇੱਕ ਪਾਸੇ ਸਤਿਗੁਰਾਂ ਦਾ ਕੋਟਾਂ ਕੋਟ ਧੰਨਵਾਦ ਹੈ ਕਿ ਜਿਸਨੇ ਸਾਨੂੰ ਬਿਨਾਂ ਕੀਮਤ ਤੋਂ ਇਤਨੀ ਲੰਬੀ ਸਵਾਸਾਂ ਦੀ ਪੂੰਜੀ ਬਖਸ਼ੀ ਹੈ। ਅਸੀਂ ਸਿਰਫ ਕੋਟਾਂ ਕੋਟ ਅਕਾਲ ਪੁਰਖ ਦਾ ਧੰਨਵਾਦ ਕਰ ਸਕਦੇ ਹਾਂ ਕਿਉਂਕਿ ਜੋ ਸੰਸਾਰ 'ਤੇ ਆਇਆ ਹੈ ਹੁਣ ਜਾਣਾ ਹੈ। ਬਸ ਇਤਨੀ ਕੁ ਹੀ ਸ਼ਰਧਾਂਜਲੀ ਹੈ ਕਿ ਵੀਰ ਜੀ ਸੇਵਾ ਕਰਦੇ ਸਨ, ਸੇਵਾ ਕਰਦੇ ਹਾਂ, ਅਖੀਰ ਜੋ ਸਮਾਂ ਹੁੰਦਾ ਹੈ ਉਸ ਤੋਂ ਹੀ ਉਸ ਜੀਵ ਦਾ ਪਤਾ ਲੱਗਦਾ ਹੈ ਕਿ ਇਹ ਕਿਤਨੇ ਕੁ ਪਾਣੀ ਹੈ। ਬਹੁਤ ਸਤਿਗੁਰਾਂ ਨੇ, ਮੈਂ ਕੁਝ ਬੋਲ ਨਹੀਂ ਸਕਦਾ, ਮੇਰੇ ਕੋਲ ਸ਼ਬਦ ਨਹੀਂ ਕਿ ਜਿਸ ਸਹਿਜ ਅਵਸਥਾ ਦੇ ਵਿੱਚ ਉਹ ਗੁਰਮੁਖ ਹੁੰਦੇ ਨੇ ਉਹਨਾਂ ਦੀ ਕੋਈ ਅਵਸਥਾ ਕੋਈ ਵਿਵਾਸ ਨਹੀਂ ਹੁੰਦਾ, ਅੰਦਰਲਾ ਜੀਵਨ ਹੁੰਦਾ ਹੈ। ਉਹ ਸਹਿਜ ਹੀ ਸੰਸਾਰ 'ਤੇ ਆਉਂਦੇ ਨੇ ਅਤੇ ਸਹਿਜ ਹੀ ਚਲੇ ਜਾਂਦੇ। ਇੱਕ ਦਿਨ ਪਹਿਲਾਂ ਦਾਸ ਨੂੰ ਮਿਲੇ ਸਨ ਅਤੇ ਤਕਰੀਬਨ 1 ਘੰਟਾ ਹੀ ਗੱਲਾਂ ਬਾਤਾਂ ਕੀਤੀਆਂ, ਬੜੇ ਪਿਆਰ ਵਿੱਚ ਆ ਕੇ ਫਾਤਰਾ ਦਿੱਤਾ ਕਿ ਬੇਟਾ ਮੇਰੇ ਵੀਰ ਇਸ ਤਰ੍ਹਾਂ ਸੇਵਾ ਕਰੀ। ਸਾਨੂੰ ਉਹ ਦਿਨ ਯਾਦ ਹੈ, ਦੂਸਰੇ ਦਿਨ ਵੀ ਅਸੀਂ ਜਿਸ ਦਿਨ ਉਹਨਾਂ ਦੀ ਡੈਥ ਹੁੰਦੀ ਆ ਉਸ ਦਿਨ ਵੀ ਦੇਵੇ ਹਾਂ, ਉਹ ਪਿਆਰ ਭੁੱਲਦਾ ਨਹੀਂ। ਪਰ ਅਸੀਂ ਬਿਆਨ ਨਹੀਂ ਕਰ ਸਕਦੇ, ਸਤਿਗੁਰਾਂ ਦਾ ਟੁਕਰਾਨਾ ਹੀ ਹੈ ਜਿੱਥੇ ਸਵਾਸ ਦਿੱਤੇ ਨੇ। ਅਕਾਲ ਪੁਰਖ ਦਾ ਕੋਟਾਂ ਕੋਟ ਧੰਨਵਾਦ ਹੈ। ਸਤਿਗੁਰੂ ਕਿਰਪਾ ਕਰਨ ਉਸ ਪਿਛਲੀ ਹੋਈ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਰੱਖਣ, ਸਾਨੂੰ ਅਤੇ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਅਤੇ ਕਿਰਪਾ ਕਰਨ ਸਾਨੂੰ ਇਸੇ ਤਰ੍ਹਾਂ ਹੀ ਆਪਣੇ ਚਰਨਾਂ ਦੇ ਨਾਲ ਜੋੜ ਕੇ ਨਾਮ ਬਾਣੀ ਦਾ ਸਾਡੇ ਹਿਰਦੇ ਵਿੱਚ ਵਾਸਾ ਰਹੇ, ਅਸੀਂ ਨਾਮ ਸਿਮਰਨ ਅਤੇ ਸੇਵਾ ਕਰਦੇ ਰਹੀਏ। ਬਿਲਕੁਲ ਸੇਵਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਕੋਈ ਬਚਨ ਵਾਰ ਤੱਕ ਬੋਲੇ ਗਏ ਹੋਣ, ਸੰਗਤ ਬਖਸ਼ਣ ਯੋਗ ਹੈ, ਸਤਿਗੁਰੂ ਬਖਸ਼ਣ ਯੋਗ ਹੈ। ਰਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੋਲੇ ਸੋ ਨਿਹਾਲ ਸੋ ਪਰਿਵਾਰ ਵੱਲੋਂ ਤਿੰਨ ਸੰਸਥਾਵਾਂ ਨੂੰ ਕੁਝ ਗਿਰਤ ਕਮਾਈ ਦਾ ਦਸਬੰਧ ਕੱਢਿਆ ਗਿਆ। ਸ਼ਮਸ਼ਾਨ ਘਾਟ ਮੋਗਾ ਰੋਡ, ਉੱਥੋਂ ਦਾ ਕੋਈ ਨੁਮਾਇੰਦਾ ਹੋਵੇ ਤਾਂ ਮਾਇਆ ਲੈ ਸਕਦਾ। ਆਪਣਾ ਨਿੰਮਾ ਵਾਲਾ ਸਕੂਲ ਜਿਹੜਾ ਸਰਕਾਰੀ ਸਕੂਲ ਹੈ ਉੱਥੋਂ ਲਈ ਹੈ।
गुरद्वारा सिंह सभा की माया पाई है। सो परिवार का संस्थावान वालों धनवाद, सारे भाई अंदर छक के जायो जी, आने के धनवाद, फुलों की खिमा गुरफते की सांझ। वाहिगुरु जी का खालसा वाहिगुरू।